Yeah, I made a habit out of looking on the bright side. My phone is dead every time I need a lifeline. I don't wear my feelings on my sleeve. This shit ain't as simple as it seems. In a life for the fast and the furious. Yeah, fall in love, but we still feel curious. Yeah, got a man, but she still experiments. Yeah, got a shot to me, point blank, period. I took level go, back to I-95. Got no clue about where I'm headed. I just needed a job. Try to free up my mind, try to lean in behind. They don't understand me, maybe they can see it in time. This where rubber meets the road. Boy, my feet are never cold. Boy, my heart is made of gold. Count the carats. क्या बात है यार, क्या व्यू है। ਇੱਥੇ ਰੁਕਣਾ ਬਣਦਾ ਇੱਕ ਮਿੰਟ ਤਾਂ। ਸਤਿ ਸ੍ਰੀ ਅਕਾਲ ਜੀ। ਸੋ ਬਿਨਾਂ ਪਲੈਨਿੰਗ ਤੋਂ ਚੱਲਦੇ ਹੋਏ ਅਸੀਂ ਨਾਰਕੰਡਾ ਵੱਲ ਵੱਧ ਪਏ ਐਂਡ ਜਦੋਂ ਅਸੀਂ ਬਾਗੀ ਕ੍ਰੋਸ ਕੀਤਾ ਉਸ ਤੋਂ ਬਾਅਦ ਥੋੜ੍ਹੀ ਜਿਹੀ ਸਨੋ ਪੈਚਿਸ ਸ਼ੁਰੂ ਹੋ ਗਏ ਸੀ ਰੋਡ 'ਤੇ ਅਤੇ ਸਨੋ ਪੈਚਿਸ ਕਵਰ ਕਰਦੇ ਹੋਏ ਹੁਣ ਰਾਈਟ ਸਾਈਡ 'ਤੇ ਆਪਣੇ ਕਿਨੌਰ ਐਂਡ ਪੀਰ ਪੰਜਾਲ ਰੇਂਜ, ਜੋ ਵੀ ਰੇਂਜ ਇੱਥੇ ਆਉਂਦੀ ਹੈ ਸਾਰੇ ਦੀ ਪੀਕਸ ਵਗੈਰਾ ਦਿਖਦੀਆਂ। ਨਾਰਕੰਡਾ ਦੀ ਇਹ ਬਿਊਟੀ ਹੈ ਵੀ ਨਾਰਕੰਡਾ ਤੋਂ ਬਹੁਤ ਸੋਹਣਾ ਵਿਊ ਦਿਖਦਾ ਵਿੰਟਰ 'ਚ ਐਂਡ ਫੋਟੋਗ੍ਰਾਫੀ ਕਰਨ ਨੂੰ ਰੁਕਣਾ ਪੈਂਦਾ ਬਾਰ-ਬਾਰ। ਜੇ ਵਿਊਜ਼ ਹੈਗੇ ਆ ਤਾਂ ਅੱਛੀ ਗੱਲ ਹੈ। ਲਓ ਜੀ, ਸਨੋਰਕਲ ਦਾ ਸਭ ਤੋਂ ਡਿਸਐਡਵਾਂਟੇਜ ਬਈ ਤੁਸੀਂ ਵੀਡੀਓ ਇੱਕਦਮ ਨਹੀਂ ਬਣਾ ਸਕਦੇ ਵਿੰਡੋ 'ਚ ਹੱਥ ਕੱਢ ਕੇ। ਵੀਡੀਓ ਬਣਾਉਣ ਨੂੰ ਥੋੜ੍ਹਾ ਜਿਹਾ ਹੱਥ ਜਾਂ ਤਾਂ ਉੱਤੇ ਚੱਕਣਾ ਪੈਂਦਾ ਜਾਂ ਸੱਜੇ ਕਰਨਾ ਪੈਂਦਾ ਕਾਫੀ। ਇਹ ਡਿਸਐਡਵਾਂਟੇਜ ਮੈਨੂੰ ਲਗਾਉਣ ਤੋਂ ਬਾਅਦ ਹੀ ਪਤਾ ਲੱਗਿਆ ਵੀ ਇੱਦਾਂ ਦਾ ਵੀ ਚੱਕਰ ਪੈਂਦਾ। ਮੈਂ ਕੈਮਰਾ ਯੂਜ਼ ਕਰਦਾ ਨਾਈਕੋਨ D750। ਉਹਦੇ ਵਿੱਚ ਮੈਂ ਰੀਸੈਂਟਲੀ ਇੱਕ ਲੈਂਸ ਲਿਆ 28-300। ਨਾਓ 28-300 28-300 ਦੈਟ ਇਜ਼ ਅ ਪਰਫੈਕਟ ਰੇਂਜ, ਮਤਲਬ ਜੈਕ ਆਫ ਆਲ ਟ੍ਰੇਡ ਲੈਂਸ ਹੈ ਮੇਰੇ ਲਈ ਤਾਂ। ਇਸ ਤੋਂ ਬਾਅਦ ਆਈ ਡੋਂਟ ਥਿੰਕ ਮੈਂ ਆਪਣਾ 150-600 ਯੂਜ਼ ਕਰਦਾ ਲੈਣ ਤੋਂ ਬਾਅਦ। ਈਵਨ ਪੋਰਟਰੇਟ ਲੈਂਸ ਵੀ ਨਹੀਂ ਯੂਜ਼ ਕਰ ਰਿਹਾ ਕਿਉਂਕਿ ਮੈਂ ਜ਼ੂਮ ਕਰਕੇ ਨਾ ਪੋਰਟਰੇਟਸ ਵਗੈਰਾ ਵੀ ਲੈ ਲਾਂ। ਸੋ ਰੋਡ 'ਤੇ ਇੰਜੋਏ ਕਰਦੇ ਹੋਏ ਅਸੀਂ ਵਿਦ ਕੌਸ਼ਨ ਡਰਾਈਵ ਕਰਨਾ ਹੁੰਦਾ ਐਂਡ ਵਿਦ ਕੌਸ਼ਨ ਮਤਲਬ ਤੁਸੀਂ ਸਨੋ ਦੇ ਉੱਤੇ ਜ਼ਿਆਦਾ ਪੁਸ਼ ਨਹੀਂ ਕਰਨਾ ਗੱਡੀ ਨੂੰ, ਬਹੁਤ ਧਿਆਨ ਨਾਲ ਚਲਾਉਣਾ ਐਂਡ ਕੋਈ ਐਬਰਪਟ ਮੂਵਮੈਂਟ ਨਹੀਂ ਕਰਨੀ। ਨਾਰਕੰਡਾ ਦੀ ਬਿਊਟੀ ਇਹ ਵੀ ਇੱਥੇ ਇੱਕ ਤਾਂ ਡਿਊ ਟੂ ਸ਼ੇਡ ਸਾਈਡ ਸਨੋ ਕਾਫੀ ਮਹੀਨੇ ਰਹਿੰਦੀ ਹੈ ਐਂਡ ਡਿਊ ਟੂ ਹਾਈ ਪੁਆਇੰਟ ਸਨੋ ਪੈਂਦੀ ਵੀ ਕਾਫੀ ਇੱਥੇ। ਸੋ ਸ਼ਿਮਲੇ ਦੇ ਲਾਗੇ ਜਿਵੇਂ ਕਿ ਬੈਸਟ ਰੀਜਨ ਹੈ ਜਿੱਥੇ ਮੈਕਸਿਮਮ ਸਨੋ ਤੁਸੀਂ ਇੰਜੋਏ ਕਰ ਸਕਦੇ ਹੋ। ਅਤੇ ਇਹਦੇ ਸਪੈਸ਼ਲੀ ਇਹਦੇ ਟਰੀਜ਼ ਐਂਡ ਇਹਦੇ ਫੋਰੈਸਟ ਏਰੀਆ, ਫੋਰੈਸਟ ਕਵਰ ਇਜ਼ ਕੁਆਇਟ ਗੁੱਡ। ਬਾਕੀ ਇੱਥੇ ਭਾਲੂ ਐਂਡ ਲੈਪਰਡ ਵਗੈਰਾ ਵੀ ਹੁੰਦੇ ਆ। ਸੋ ਰਾਤ ਨੂੰ ਥੋੜ੍ਹਾ ਜਿਹਾ ਅਵੋਇਡ ਕਰੋ। ਬਾਕੀ ਦਿਨੇ ਬਹੁਤ ਅੱਛਾ ਏਰੀਆ ਸਨੋ ਵਗੈਰਾ ਦੇਖਣ ਲਈ ਅਤੇ ਫੋਟੋਗ੍ਰਾਫੀ ਕਰਨ ਲਈ ਐਂਡ ਪ੍ਰੋਪਰ ਡਰਾਈਵ ਕਰਨ ਲਈ, ਕਿਉਂਕਿ 4x2 ਗੱਡੀਆਂ ਅਵੋਇਡ ਕਰੋ ਜੇ ਬਰਫ਼ 'ਚ ਆ ਰਹੇ ਹੋ। ਗੈਟ ਸਮਥਿੰਗ ਆਲ ਵੀਲ ਡਰਾਈਵ ਜਾਂ 4x4। 4x2 ਗੱਡੀਆਂ ਫਸਦੀਆਂ, ਇਟ ਕ੍ਰੀਏਟਸ ਟ੍ਰੈਫਿਕ ਜੈਮਸ ਐਂਡ ਕੈਓਸ। ਸੋ ਟਰਾਈ ਟੂ ਅਵੋਇਡ ਦੈਮ। ਬੈਟਰ ਹੈ ਕਿ ਵੀ ਆਪਾਂ ਕੈਪੇਬਲ ਗੱਡੀ ਲੈ ਕੇ ਵਿਦ 80 ਟਾਇਰਸ, ਨੋਟ HT ਟਾਇਰਸ। ਹੁਣ HT ਟਾਇਰ ਸਨੋ ਦੇ ਉੱਤੇ ਸਲਿੱਪ ਕਰਦੇ ਰਹਿਣਗੇ, ਫਿਰ ਗੱਡੀ ਫਸੂਗੀ, ਫਾਇਦਾ ਕੀ ਉਹਦਾ। ਕਾਹਨੂੰ ਆਪਾਂ ਟਰਬਲ ਕ੍ਰੀਏਟ ਕਰਨੀ ਪੁਲਿਸ ਵਗੈਰਾ ਲਈ ਜਾਂ ਹੋਰ ਟ੍ਰੈਫਿਕ ਲਈ। ਸੋ ਬਰਫ਼ 'ਤੇ ਚਲਾਉਂਦੇ ਹਮੇਸ਼ਾ ਪਹਿਲਾ ਗੇਅਰ, ਕੋਈ ਅਬਰਪਟ ਜੋਗੀ ਦਿੱਤਿਆ ਨਾ ਇੱਕ ਮਿੰਟ ਮੈਂ ਬਣਾ ਰਿਹਾ ਬਲੌਗ। ਹੁਣ ਮੈਂ ਨਵਾਂ ਬੰਦਾ ਬਣ ਗਿਆ ਨਾ, ਚੇਂਜ ਹੋ ਗਿਆ। ਸੌਰੀ, ਓਕੇ ਦੁਬਾਰਾ ਰੀਟੇਕ, ਟੇਕ 2।
ਓਕੇ, ਜਦੋਂ ਆਪਾਂ ਬਾਈ ਬਰਫ਼ 'ਤੇ ਚਲਾਉਂਦੇ ਹਾਂ ਗੱਡੀ ਤਾਂ ਇੱਕ ਤਾਂ ਪਹਿਲਾ ਗੇਅਰ ਸਪੀਡ 15 ਤੋਂ ਵੱਧ ਨਹੀਂ, ਇੱਕਦਮ ਸਟੀਅਰਿੰਗ ਨਹੀਂ ਘੁਮਾਉਣਾ, ਇੱਕਦਮ ਬ੍ਰੇਕ ਨਹੀਂ ਮਾਰਨੀ। ਸੋ ਇਹ ਦੋ ਕੁ ਚੀਜ਼ਾਂ ਦਾ ਧਿਆਨ ਰੱਖਣਾ। ਐਂਡ ਹੌਰਨ ਮਾਰਦੇ ਰਹੋ ਜਿੱਥੇ ਤੁਹਾਨੂੰ ਲੱਗਦਾ ਬਲਾਈਂਡ ਕਰਵ ਹੈ। ਇੱਕਦਮ ਜੀ ਕਿਉਂਕਿ ਬ੍ਰੇਕ ਮਾਰੋਗੇ ਤਾਂ ਅਗਲੀ ਗੱਡੀ ਨੂੰ ਇੱਕਦਮ ਬ੍ਰੇਕ ਮਾਰਨੀ ਪਊ, ਐਂਡ ਦੈਟ ਇਜ਼ ਨਾਟ ਐਕਸੈਪਟੇਬਲ। ਸੋ ਦੇਖਦੇ ਹਾਂ ਨੈਕਸਟ ਸਟ੍ਰੈਚ ਕਦੋਂ ਆਉਂਦਾ ਸਨੋ ਦਾ ਪ੍ਰੋਪਰ। ਆ ਗਿਆ ਦੇਖੋ ਇੱਥੇ ਮਿੱਟੀ ਪਾਤੀ ਇਹਨਾਂ ਨੇ ਹੁਣ। ਪਿਛਲੇ ਸਟ੍ਰੈਚ ਯਾਰ ਵਧੀਆ ਸੀਗਾ, ਉੱਥੇ ਵਾਈਟ ਸੀਗਾ ਪ੍ਰੋਪਰ। ਹੁਣ ਇਹਨਾਂ ਨੇ ਉਹ ਸਾਰੇ ਸਟ੍ਰੈਚ 'ਤੇ ਮਿੱਟੀ ਪਾਉਣੀ ਹੈ। ਟੂ ਬੈਡ ਲੱਕ, ਬਟ ਸਟਿਲ ਯੂ ਕੈਨ ਰਨ, ਹੈ ਨਾ। ਸੋ ਇਹ ਨੇ ਸਾਡੇ ਪੰਜਾਬ ਕ੍ਰਿਕਟ ਟੀਮ ਦੇ ਪਲੇਅਰ ਕਰਨ ਕੈਲਾ ਜੀ। ਰੀਸੈਂਟਲੀ ਪੰਜਾਬ ਟੀਮ ਦੇ ਵਿੱਚ ਆਏ ਆ, ਐਂਡ ਟੂਰ ਦੇ ਵਿੱਚ ਕਹਿੰਦੇ ਮੈਂ ਬਹਿ ਕੇ ਬੋਰ ਹੋ ਗਿਆ ਐਂਡ ਬਰਫ਼ 'ਤੇ ਦੌੜਨਾ। ਮੈਂ ਕਿਹਾ ਠੀਕ ਹੈ ਵੀ, ਅਸੀਂ ਗੱਡੀ ਚਲਾਉਂਦੇ ਹਾਂ ਆਰਾਮ ਨਾਲ, ਕੌਸ਼ਨਲੀ ਰਨ ਕਰੋ। ਹੁਣ ਇਹਨੇ ਸ਼ੂਜ਼, ਐਕਚੁਅਲੀ ਮੈਂ ਟਰੈਕਿੰਗ ਸ਼ੂਜ਼ ਲਏ ਸੀ ਡਿਕੈਥਲਨ ਤੋਂ, ਐਂਡ ਦੇ ਆਰ ਬਿਨ ਗੁੱਡ ਇਨਫ। ਸਨੋ ਦੇ ਵਿੱਚ ਗ੍ਰਿਪ ਅੱਛੀ ਹੈ। ਤੋ ਵਾਰਮ ਅਪ ਲਈ ਹੀ ਸੈਡ ਹੀ ਵਿਲ ਰਨ ਫॉर ਲਾਈਕ 1 or 2 ਕਿਲੋਮੀਟਰਸ, ਐਂਡ ਦੈਟਸ ਵਾਟ ਹੀ ਡਿਡ। ਐਂਡ ਵਧੀਆ, ਅੱਛਾ ਫਨ ਸੀਗਾ। ਅਸੀਂ ਵੀ ਆਪਣੀ ਗੱਡੀ ਚਲਾਈ ਗਈ ਹੌਲੀ ਹੌਲੀ ਨੇ ਪਿੱਛੇ, ਐਂਡ ਇਟ ਵਾਜ਼ ਗੁੱਡ। ਫੋਟੋ ਜੇਸੀ ਵੀ ਦਰਸ਼ਨ ਹੋ ਗਏ ਮੈਨੂੰ, ਬਹੁਤ ਧੰਨਵਾਦ ਮੇਰੇ। ਫੋਟੋ ਖਿੱਚ ਲਾ ਫੋਟੋ। ਫਾਇਦਾ ਜਿਵੇਂ ਜਾਂਦੇ ਨੇ ਉਹ ਜਿੱਥੇ ਤੇ ਸਲਿਪਰੀ ਹੈ ਨਾ, ਪਹਿਲਾਂ ਲੋਕ ਕਹਿੰਦੇ ਸੀ ਵੀ ਨਾਰਕੰਡਾ ਆਫ ਬੀਟ ਹੈ, ਮੇਰੇ ਵਰਗਾ ਬੰਦਾ ਵੀ ਇਹੀ ਕਹਿੰਦਾ ਸੀਗਾ। ਬਟ ਐਨੀਵੇ ਹੁਣ ਨਾਰਕੰਡਾ 'ਚ ਮੈਂ ਇੰਨਾ ਰਸ਼ ਪਹਿਲੀ ਵਾਰੀ ਦੇਖਿਆ, ਐਂਡ ਟੂ ਮੱਚ ਹੈ ਬਈ, ਬਹੁਤ ਗੱਡੀਆਂ, ਵਾਧੂ ਟ੍ਰੈਫਿਕ ਜਾਮ। ਠੀਕ ਹੈ, ਵੀਕਐਂਡ 'ਤੇ ਅਵੋਇਡ ਕਰੋ। ਆਈ ਥਿੰਕ ਵੀਕਐਂਡ ਵਗੈਰਾ ਹੋਣ ਕਰਕੇ ਕਾਫੀ ਟ੍ਰੈਫਿਕ ਸੀਗਾ ਇੱਥੇ, ਕਿਉਂਕਿ ਸਨੋ ਇੱਥੇ ਕਾਫੀ ਦੇਰ ਤੱਕ ਰਹਿੰਦੀ ਹੈ ਐਜ਼ ਕੰਪੇਅਰ ਟੂ ਅਦਰ ਰੀਜਨਸ। ਸੋ ਲੋਕ ਬਰਫ਼ ਦੇਖਣ ਹੀ ਆਉਂਦੇ ਆ, ਤਾਂ ਓਬਵੀਅਸਲੀ ਨਾਰਕੰਡਾ ਦੇ ਇਸ ਇਲਾਕੇ 'ਚ ਭੀੜ ਹੋਣਾ ਲਾਜ਼ਮੀ ਹੈ। ਹੁਣ ਅਸੀਂ ਆ ਗਏ ਬਾਈ HPTDC ਨਾਰਕੰਡਾ। ਇਹਦਾ ਇੱਕ ਤਾਂ ਵਿਊ ਪੁਆਇੰਟ ਬਹੁਤ ਸੋਹਣਾ, ਉਤੋਂ ਖਾਣਾ ਵੀ ਅੱਛਾ ਮਿਲ ਜਾਂਦਾ ਇੱਥੇ। ਸੋ ਅਸੀਂ ਡਿਸਾਈਡ ਕੀਤਾ ਵੀ ਲੰਚ ਵਗੈਰਾ ਇੱਥੇ ਹੀ ਕਰਾਂਗੇ, ਐਂਡ ਉਸ ਤੋਂ ਬਾਅਦ ਦੇਖਾਂਗੇ ਵੀ ਅਸੀਂ ਕੀ ਕਰਨਾ ਜਾਂ ਕਿੱਥੇ ਜਾਣਾ, ਕਿਉਂਕਿ ਹਜੇ ਤੱਕ ਸਾਨੂੰ ਕੱਖ ਨਹੀਂ ਪਤਾ ਵੀ ਇਸ ਤੋਂ ਬਾਅਦ ਕਿਹੜੀ ਲੋਕੇਸ਼ਨ ਚੂਜ਼ ਕਰਨੀ ਜਾਣ ਨੂੰ। ਸੋ ਖਾਣਾ ਖਾਂਦੇ ਡਿਸਾਈਡ ਹੋਇਆ ਵੀ 7 ਚੋਂ 3 ਬੰਦੇ ਤਾਂ ਕਹਿੰਦੇ ਅਸੀਂ ਘਰੇ ਜਾਵਾਂਗੇ ਵਾਪਸ, ਤੋ ਐਂਡੇਵਰ ਵਿੱਚ 3 ਜਾਣੇ ਵਾਪਸ ਚਲੇ ਗਏ। ਅਤੇ ਮੇਰੀ ਗੱਡੀ 'ਚ ਮੇਰੇ ਨਾਲ ਮੇਰਾ ਫਰੈਂਡ ਰਾਜ ਹੋ ਗਿਆ, ਇੱਕ ਡਸਟਰ ਔਰਵਿਲ ਡਰਾਈਵਰ 'ਚ ਗੈਵੀ ਐਂਡ ਕਰਨ ਇਕੱਠੇ ਹੋ ਗਏ। ਸੋ ਅਸੀਂ 4 ਜਣੇ ਡਿਸਾਈਡ ਕੀਤਾ ਵੀ ਅਸੀਂ ਨਾਰਕੰਡੇ ਤੋਂ ਤਾਨੀ ਜੁਬਾਰ ਹੁੰਦੇ ਹੋਏ ਰਾਮਪੁਰ ਬਸ਼ਹਿਰ ਜਾਵਾਂਗੇ। ਇੱਕ ਤਾਂ ਵਿੰਟਰ ਟਾਈਮ ਹੋਵੇ, ਉੱਤੋਂ ਨਾਰਕੰਡਾ ਵਰਗਾ ਵੈਂਟੇਜ ਪੁਆਇੰਟ, ਅਤੇ ਇਹਦਾ ਸਨਸੈਟ ਸਭ ਤੋਂ ਵਧੀਆ ਹੁੰਦਾ। ਐਂਡ ਸਨਸੈਟ ਨੂੰ ਨਿਹਾਰਦੇ ਹੋਏ ਅਸੀਂ ਜਦੋਂ ਸਨਸੈਟ ਹੋ ਗਿਆ ਪ੍ਰੋਪਰਲੀ, ਉਸ ਤੋਂ ਬਾਅਦ ਹੀ ਲੀਵ ਕੀਤਾ ਸੀ ਤਾਨੀ ਜੁਬਾਰ ਲੇਕ ਲਈ।
ਬਰਫ਼ ਜਿਹੜੀ ਆ ਨਾਰਕੰਡਾ ਦੇ ਆਲੇ ਦੁਆਲੇ ਰਹਿੰਦੀ ਆ। ਜਦੋਂ ਤਾਨੀ ਜਬਾਰ ਜਾਂਦੇ ਆ ਤਾਂ ਰਸਤੇ 'ਚ ਬਰਫ਼ ਵਗੈਰਾ ਖ਼ਤਮ ਹੋ ਗਈ ਐਂਡ ਉਸ ਤੋਂ ਬਾਅਦ ਕੋਈ ਬਰਫ਼ ਦਾ ਪੈਚ ਹੈ ਨਹੀਂ ਸੀਗਾ, ਸਨੋ ਪੈਚ। ਸੋ ਤਾਨੀ ਜਬਾਰ ਪਹੁੰਚੇ ਐਂਡ ਵੀ ਆਰ ਅਸਟੋਨਿਸ਼ਡ ਕਿ ਤਾਨੀ ਜਬਾਰ ਵਾਜ਼ ਕੰਪਲੀਟਲੀ ਫਰੋਜ਼ਨ। ਫਰੋਜ਼ਨ ਲੇਕ 'ਤੇ ਜਦੋਂ ਅਸੀਂ ਪੱਥਰ ਸੁੱਟਦੇ ਸੀਗੇ ਤਾਂ ਇੱਦਾਂ ਦੀ ਇੱਕ ਅਜੀਬ ਜਿਹੀ ਆਵਾਜ਼ ਆਉਂਦੀ ਸੀਗੀ ਸਲਾਈਡ ਕਰਨ ਦੀ ਜਾਂ ਗਲਾਈਡ ਕਰਨ ਦੀ ਉਹਨਾਂ ਦੇ। ਸਾਨੂੰ ਅੱਛੀ ਲੱਗੀ, ਸੋ ਅਸੀਂ ਥੋੜ੍ਹੇ ਬਹੁਤੇ ਪੱਥਰ ਸੁੱਟ ਕੇ ਨਵੀਂ ਤਰ੍ਹਾਂ ਦੀ ਆਵਾਜ਼ ਸੁਣਨ ਦੀ ਕੋਸ਼ਿਸ਼ ਕੀਤੀ ਉੱਥੇ। ਠੀਕ ਹੈ, ਸਟਾਰਟ। ਫਰੋਜ਼ਨ ਲੇਕ 'ਤੇ ਫਿਰ ਅਸੀਂ ਨਾਈਟ ਫੋਟੋਗ੍ਰਾਫੀ ਕੀਤੀ ਅਪਰੋਕਸੀਮੇਟਲੀ 1 ਘੰਟੇ ਲਈ, ਕਿਉਂਕਿ ਨਾਈਟ ਫੋਟੋਗ੍ਰਾਫੀ ਟਾਈਮ ਕੰਜ਼ਿਊਮਿੰਗ ਹੈ। ਰਿਜ਼ਲਟ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣੇ ਆਏ ਆ। ਉਸ ਤੋਂ ਬਾਅਦ ਫਿਰ ਅਸੀਂ ਇੱਥੋਂ ਦੀ ਥਾਨਾਧਾਰ ਹੁੰਦੇ ਹੋਏ ਰਾਮਪੁਰ ਬਸ਼ਹਿਰ ਵੱਲ ਇੱਕ ਅੰਦਰੋਂ ਰੂਟ ਹੈ, ਥੋੜ੍ਹਾ ਆਫ ਬੀਟ ਰੂਟ ਹੈ, ਬਟ ਅਸੀਂ ਉਹ ਰੂਟ ਲਿਆ। ਸੋ ਇਹ ਥਾਨਾਧਾਰ ਹੈ। ਥਾਨਾਧਾਰ ਦੇ ਵਿੱਚ ਸਭ ਤੋਂ ਪਹਿਲਾ ਹਿਮਾਚਲ ਦਾ ਜਿਹੜਾ ਐਪਲ ਦਾ ਬਾਗ ਸੀਗਾ ਉਹ ਇੱਥੇ ਲੱਗਿਆ ਸੀਗਾ। ਐਂਡ ਥਾਨਾਧਾਰ ਇਜ਼ ਦਾ ਮੇਨ ਪੁਆਇੰਟ ਜਿੱਥੋਂ ਦੀ ਹਿਮਾਚਲ ਨੂੰ ਇੱਕ ਕੈਸ਼ ਕਰੌਪ ਮਿਲੀ ਹੈ, ਜਿਹਦੇ ਨਾਲ ਹਿਮਾਚਲ ਦਾ ਸਭ ਤੋਂ ਵੱਡਾ ਆਪਾਂ ਕਹਿ ਸਕਦੇ ਟਰੇਡ ਚੱਲਦਾ। ਕਹਿੰਦੇ ਹੁੰਦੇ ਆ ਹਰੇਕ ਸ਼ਾਮ ਆਉਣ 'ਤੇ ਬੰਦਾ ਸਵੇਰ ਦਾ ਇੰਤਜ਼ਾਰ ਕਰਦਾ, ਅਤੇ ਆਹ ਸ਼ਾਮ ਸਾਡੀ ਰਾਮਪੁਰ ਬਸ਼ਹਿਰ ਆਈ ਹੈ। ਅਸੀਂ ਇੱਥੇ ਹੁਣ ਸਵੇਰੇ ਚਿਤਕੁਲ ਜਾਣ ਦਾ ਇੰਤਜ਼ਾਰ ਕਰ ਰਹੇ ਹਾਂ, ਤੋ ਦੇਖਦੇ ਹਾਂ ਬਈ ਕੱਲ੍ਹ ਕੀ ਬਣਦਾ। ਸੋ ਸਟੇ ਟਿਊਨਡ। ਥੈਂਕ ਯੂ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।